ਇਹ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝੋ ਨਾ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਪਲੀਜ਼ ਡੋਨਟ ਓਕੇ $250 ਇੱਕ ਬੇਸਮੈਂਟ ਦਾ ਉਹ ਵੀ ਇਹਦੇ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ ਸਮਝਦੇ ਹੋ ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ। ਪਹਿਲਾਂ ਦੱਸੋ ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। ਪਲੀਜ਼ ਸਮਝੋ ਨਾ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਪਲੀਜ਼ ਡੋਨਟ ਓਕੇ please don't come into my Okay. please don't come into my property. I take appointment that's why I coming I Please don't come into my property. 100% okay ਆਹ ਨਹੀਂ ਤੇਰੀ ਪ੍ਰਾਪਰਟੀ। $2800 ਇੱਕ ਬੇਸਮੈਂਟ ਦਾ ਉਹ ਵੀ ਇਹਦੇ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ
ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ comment. ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ comment. ਲਓ। ਓਕੇ Please don't come into my Okay. Please don't come into my I- property. I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ।
ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, please don't come in. ਓਕੇ Please don't come into my Okay. Please don't come into my ਤੁਸੀਂ property. $2800 I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ।
ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ
ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $250 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $250 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। please don't come ਸਮਝੋ in. ਨਾ। ਓਕੇ Please don't come into my. Okay. Please don't come into my I- ਤੁਸੀਂ property. $250 I take appointment. That's why I coming guys. Please don't come into my property. ਪਿੱਛੇ ਰੱਖੋ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝੋ in. ਨਾ। Okay. $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ।
ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। please don't ਸਮਝ come ਰਹੇ in. ਹੋ? ਓਕੇ Please don't come into my. Okay. Please don't come into I- my ਤੁਸੀਂ property. 2800 I take appointment. That's why I coming. Please don't come into my property. ਪਿੱਛੇ ਰੱਖੋ Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ, ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ, ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ, ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਰਹੇ ਹੋ? Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ, ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ, ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ
ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ, ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into I- my ਤੁਸੀਂ property. 2800 I take appointment, that's why I coming guys. Please don't come into my property. Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ in. ਲਓ। Okay.
$250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ। ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $250 ਦੀ। ਪਹਿਲਾਂ ਇਹ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $250 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $250 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। please don't ਸਮਝ come ਲਓ। in. ਓਕੇ Please don't come into my Okay. property. Please don't come into my I- ਤੁਸੀਂ property. $250 I take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ। ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਹੈ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ
ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ। ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't come ਸਮਝੋ in. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't come ਸਮਝੋ in. ਨਾ। ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming guys. Please don't come into my property. Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ
ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝੋ comment. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't ਸਮਝੋ comment. ਨਾ। ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ
ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come ਸਮਝੋ ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ
ਵੀ $250 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਵੇਖਣਾ ਨਹੀਂ ਆਏ। Please don't come ਸਮਝੋ in. ਨਾ। ਓਕੇ Please don't come into my. Okay. Please don't come into my I- ਤੁਸੀਂ property. $250 I take appointment, that's why I coming. Please don't come into my property. ਪਿੱਛੇ ਰੱਖ ਲੈ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਇਹ ਇਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ। ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝੋ in. ਨਾ। Okay. $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? Aye. ਇੰਨੀ $2,700 ਤੁਹਾਡੀ ਬੇਸਮੈਂਟ ਹੈਗੀ $2,500 ਦੀ? ਪਹਿਲਾਂ ਇਹ ਦੱਸੋ। ਇਹ ਇਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ, ਤੇ ਤੁਸੀਂ $2,500 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2,500 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝੋ in. ਨਾ। Okay. Please don't come into my. Okay. Please don't come into my I- ਤੁਸੀਂ property. $2,500 I take appointment, that's why I coming. Please don't come into my property. ਪਿੱਛੇ ਰੱਖ Okay. ਲੈ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2,500 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ
ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't come ਸਮਝੋ in. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't come ਸਮਝੋ in. ਨਾ। ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming guys. Please don't come into my property. Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ
ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come ਸਮਝੋ ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ
ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ ਹੁਣ ਬਾਹਰ ਆਏ ਜੇ ਹੁਣ ਆਓ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ ਇਹਨਾਂ ਬੱਚਿਆਂ ਦੇ ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ Please. ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਇਹ ਬੇ- ਵੇਖਣਾ ਨਹੀਂ ਆਏ Please don't ਸਮਝ come ਲਓ in. ਨਾ। ਓਕੇ Please don't come into my. Okay. Please don't come into my I- ਤੁਸੀਂ property. $2800 I take appointment that's why I coming guys Please don't come into my property. ਪਿੱਛੇ ਰੱਖ ਲੈ 100% okay ਆਹ ਨਹੀਂ ਤੇਰੀ ਪ੍ਰਾਪਰਟੀ ਹਾਂ, $2800 ਇੱਕ ਬੇਸਮੈਂਟ ਦਾ ਉਹ ਵੀ ਇਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੋ ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ ਧੰਨਵਾਦ ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਇਹ ਵੇਖਣਾ ਨਹੀਂ ਆਏ Please don't come ਸਮਝ in. ਲਓ ਨਾ। ਓਕੇ $2800 ਇੱਕ ਬੇਸਮੈਂਟ ਦਾ ਉਹ ਵੀ ਇਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੋ ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ
ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into my I- ਤੁਸੀਂ property. 2800 I ਡਾਲਰ take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। Please don't come ਸਮਝ in. ਲਓ। ਓਕੇ 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ।
ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ, 2800 ਡਾਲਰ ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। please don't ਸਮਝ come ਲਓ। ਓਕੇ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ ਲਓ। ਓਕੇ 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ
ਪੰਜਾਬ 'ਚੋਂ ਜਾਂ ਭਾਰਤ 'ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। please don't come ਸਮਝ in. ਲਓ। ਓਕੇ Please don't come into my Okay. property. Please don't come into my I- ਤੁਸੀਂ property. 2800 I ਡਾਲਰ take appointment, that's why I coming guys. Please don't come into my property. ਪਿੱਛੇ ਰੱਖੋ। Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ
ਸਮਝ ਲਓ ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ ਅਸੀਂ Please don't ਸਮਝ come ਲਓ in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ Please don't come ਸਮਝ in. ਲਓ। ਓਕੇ Please don't come into my. Okay. Please don't come into my I- ਤੁਸੀਂ property. $2800 I take appointment, that's why I coming guys. Please don't come into my property. Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ
ਮੌਜੂਦ ਹੁੰਦੇ ਆ ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ come ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't ਸਮਝ come ਲਓ। in. ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming. Please don't come into my property. 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ। $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ
ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come ਸਮਝ ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't ਸਮਝ come ਲਓ। ਓਕੇ Please don't come into my Okay. Please don't come into my I- property. I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ
ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come ਸਮਝੋ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ, ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ, ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ
ਵੀ $250 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਵੇਖਣਾ ਨਹੀਂ ਆਏ। Please don't ਸਮਝ come ਲਓ in. ਨਾ। Okay. Please don't come into my. Okay. Please don't come into I- my ਤੁਸੀਂ property. $250 I take appointment. That's why I coming. Please don't come into my property. ਪਿੱਛੇ ਰੱਖੋ। Okay. 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ, ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ, ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ, ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਵੇਖਣਾ ਨਹੀਂ ਆਏ। Please don't ਸਮਝ come ਲਓ in. ਨਾ। Okay. $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ, ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ, ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ
ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ, 2800 ਡਾਲਰ ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ in. ਲਓ। ਓਕੇ Please don't come into my Okay. property. Please don't come into my I- ਤੁਸੀਂ property. 2800 I ਡਾਲਰ take appointment, that's why I coming guys. Please don't come into my property. ਪਿੱਛੇ ਰੱਖ Okay, ਲੈ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ, ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ
ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ, 2800 ਡਾਲਰ ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ, ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into I- my ਤੁਸੀਂ property. 2800 I take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ, ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ।
ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ ਸਮਝ ਰਹੇ ਹੋ ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਨਹੀਂ ਆਏ। please don't come ਸਮਝ in. ਲਓ। ਓਕੇ Please don't come into my. Okay. Please don't come into I- my ਤੁਸੀਂ property. 2800 I take appointment. That's why I coming. Please don't come into my property. ਪਿੱਛੇ ਰੱਖੋ Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ ਆਏ, 2800 ਡਾਲਰ ਇੱਕ ਬੇਸਮੈਂਟ ਦਾ ਉਹ ਵੀ ਇਹ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੋ ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ
ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝੋ ਨਾ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਇਹ ਅਬੇ। ਨਹੀਂ ਆਏ Please don't ਸਮਝੋ commit. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ। don't ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ ਇਹ ਅਬੇ। ਨਹੀਂ ਆਏ। Please don't ਸਮਝੋ commit. ਨਾ। ਓਕੇ Please don't come into my Okay. property. Please don't come into my I- ਤੁਸੀਂ property. $2800 I take appointment. That's why I coming guys. Please don't come into my property. ਪਿੱਛੇ ਰੱਖ Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ
ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। Please don't ਸਮਝੋ comment. ਨਾ, ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ $1000 ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't ਸਮਝੋ comment. ਨਾ, ਓਕੇ Please don't come into my Okay. property. Please don't come into I- my ਤੁਸੀਂ property. $2800 I take appointment, that's why I coming guys. Please don't come into my property. Okay, under okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ $1000 ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ
ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't ਸਮਝੋ ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ, ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝੋ ਨਾ। ਓਕੇ Please don't come into my ਓਕੇ
please don't come into my I- ਤੁਸੀਂ property. 250 I take appointment. That's why I coming. Please don't come into my property. ਪਿੱਛੇ ਰੱਖੋ Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ ਹਾਏ, $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਨਹੀਂ ਆਏ। Please don't come ਸਮਝੋ in. ਨਾ, Okay. $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ
ਇਹਨਾਂ ਮੁਲਕਾਂ ਦੇ ਵਿੱਚ ਆਏ ਆ ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ ਇੰਨੀ ਇੰਨੀ- ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। please don't ਸਮਝ come ਰਹੇ in. ਹੋ? ਓਕੇ Please don't come into my. Okay. Please don't come into I- my ਤੁਸੀਂ property. 2800 I take appointment. That's why I coming. Please don't come into my property. ਪਿੱਛੇ ਰੱਖੋ। Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਰਹੇ ਹੋ? Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ
ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ। ਪਹਿਲਾਂ ਇਹ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। please don't ਸਮਝ come ਲਓ। in. ਓਕੇ Please don't come into my Okay. Please don't come into my I- ਤੁਸੀਂ property. 2800 I ਡਾਲਰ take appointment. That's why I coming. Please don't come into my property. ਪਿੱਛੇ ਰੱਖੋ। Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਹੈ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ
ਜਾ ਰਿਹਾ ਹੈ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't come ਸਮਝ in. ਲਓ। ਓਕੇ Please don't come into my Okay. Please don't come into my I- ਤੁਸੀਂ property. 2800 I take appointment, that's why I coming guys. Please don't come into my property. Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ
ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ Please don't ਸਮਝ come ਲਓ in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ Please don't come ਸਮਝ in. ਲਓ। ਓਕੇ Please don't come into my Okay. Please don't come into my I- property. I take appointment, that's why I coming guys. Please don't come into my property. Okay, 100%, okay. ਆਦ ਨਹੀਂ ਤੇਰੀ ਪ੍ਰਾਪਰਟੀ। ਆਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ
ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ comment. ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ comment. ਲਓ। ਓਕੇ Please don't come into my Okay. Please don't come into my I- property. I take appointment, that's why I coming guys. Please don't come into my property. 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ
ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ Please don't come into my. Okay. Please don't come into my I- property. I take appointment, that's why I coming I Please don't come into my property. okay 100% okay ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ।
ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ, ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਹੈ। ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਹੈ, ਸਮਝੋ ਨਾ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ Please don't come ਸਮਝੋ in. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕੋਈ ਵਾਸ਼ਰੂਮ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ। ਉੱਥੇ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ Please don't come ਸਮਝੋ in. ਨਾ। ਓਕੇ Please don't come into my Okay. property. Please don't come into my I- ਤੁਸੀਂ property. $2800 I take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੁੱਟ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ
ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ।
ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please. ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਲਓ। ਓਕੇ Please don't come into my. Okay. Please don't come into I- my ਤੁਸੀਂ property. 2800 I take appointment, that's why I coming. Please don't come into my property. ਪਿੱਛੇ ਰੱਖ ਲੈ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ। ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਲਓ। Okay. $2800 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ। ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ
ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। please don't ਸਮਝ come ਰਹੇ in. ਹੋ? ਓਕੇ Please don't come into my. Okay. Please don't come into I- my ਤੁਸੀਂ property. 2800 I ਡਾਲਰ take appointment, that's why I coming guys. Please don't come into my property. ਪਿੱਛੇ ਰੱਖੋ। Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। Please don't ਸਮਝ come ਰਹੇ in. ਹੋ? ਓਕੇ 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ
ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ, 2800 ਡਾਲਰ ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into my I- ਤੁਸੀਂ property. 2800 I ਡਾਲਰ take appointment, that's why I coming guy. Please don't come into my property. ਪਿੱਛੇ ਰੱਖ ਲੈ। 100% okay. ਆਦ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। Please don't ਸਮਝ come in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ।
ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ ਸਮਝ ਰਹੇ ਹੋ ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ please don't come ਸਮਝ ਲਓ। ਓਕੇ Please don't come into my Okay. Please don't come into my I- ਤੁਸੀਂ property. 2800 I take appointment that's why I coming guys Please don't come into my property. okay 100% okay ਆਹ ਨਹੀਂ ਤੇਰੀ ਪ੍ਰਾਪਰਟੀ ਹਾਂ, 2800 ਡਾਲਰ ਇੱਕ ਬੇਸਮੈਂਟ ਦਾ ਉਹ ਵੀ ਇਹ ਲੀਗਲ ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੋ ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ
ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਨਹੀਂ ਆਏ। Please don't ਸਮਝੋ comment. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕੋਈ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ। don't ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਵੇਖਣਾ ਨਹੀਂ ਆਏ। Please don't ਸਮਝੋ comment. ਨਾ। ਓਕੇ Please don't come into my Okay. Please don't come into I- my ਤੁਸੀਂ property. $2800 I take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ
ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝੋ comment. ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ $2800 ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't ਸਮਝੋ comment. ਨਾ। ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming guys. Please don't come into my property. ਪਿੱਛੇ ਰੱਖੋ। 100% okay. ਆਹ ਨਹੀਂ ਤੇਰੀ ਪ੍ਰਾਪਰਟੀ। Aye. $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ
ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਹੈ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ Please don't come ਸਮਝੋ ਨਾ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ। ਅਸੀਂ Please don't come ਸਮਝੋ in. ਨਾ। ਓਕੇ Please don't come into my Okay.
Please don't come into my I- ਤੁਸੀਂ property. 250 I take appointment. That's why I coming. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ ਹਾਏ, $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ, ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ, ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ, ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come ਸਮਝ ਲਓ। Okay. $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ, ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ, ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ, ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ, ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ
ਇਹਨਾਂ ਮੁਲਕਾਂ ਦੇ ਵਿੱਚ ਆਏ ਆ ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਰੇਪ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ, 2800 ਡਾਲਰ ਦੀ। ਪਹਿਲਾਂ ਇਹ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਬੇ- ਵੇਖਣਾ ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into my I- ਤੁਸੀਂ property. 2800 I ਡਾਲਰ take appointment that's why I coming I Please don't come into my property. ਪਿੱਛੇ ਰੱਖੋ। 100% okay ਆਦ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ in. ਲਓ। ਓਕੇ 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ
ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। please don't ਸਮਝ come ਲਓ। in. ਓਕੇ Please don't come into my. Okay. Please don't come into I- my ਤੁਸੀਂ property. 2800 I ਡਾਲਰ take appointment, that's why I coming guy. Please don't come into my property. ਪਿੱਛੇ ਰੱਖ Okay, ਲੈ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। Please don't come ਸਮਝ in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ
ਜਾ ਰਿਹਾ ਹੈ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਟਿਪ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਹੈ ਤੁਹਾਡੀ ਬੇਸਮੈਂਟ, ਅਸੀਂ please don't ਸਮਝ come ਲਓ। in. ਓਕੇ Please don't come into my Okay. Please don't come into my I- ਤੁਸੀਂ property. 2800 I take appointment, that's why I coming guys. Please don't come into my property. Okay, 100%, okay. ਆਦ ਨਹੀਂ ਤੇਰੀ ਪ੍ਰਾਪਰਟੀ। ਹਾਂ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ ਤੇ ਕੋਈ ਅਕਲ ਨੂੰ ਹੱਥ ਮਾਰੋ। ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ
ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ ਅਸੀਂ Please don't ਸਮਝ come ਲਓ ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ come ਲਓ। in. ਓਕੇ Please don't come into my Okay. Please don't come into my I- property. I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ।
ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ comment. ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਵੇਖਣਾ ਨਹੀਂ ਆਏ। Please don't ਸਮਝ comment. ਲਓ। ਓਕੇ Please don't come into my. Okay. Please don't come into I- my ਤੁਸੀਂ property. $2800 I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ
ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਹੈ, ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜਦੋਂ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ, ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ please don't come ਸਮਝੋ in. ਨਾ। ਓਕੇ Please don't come into my Okay. Please don't come into my I- property. I take appointment, that's why I coming guys. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ।
ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, Please don't come in. ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ, ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ $2700 ਤੁਹਾਡੀ ਬੇਸਮੈਂਟ ਹੈਗੀ $2800 ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ
ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ $250 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $250 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਅਬੇ। ਨਹੀਂ ਆਏ। please don't come ਸਮਝੋ in. ਨਾ। ਓਕੇ Please don't come into my. Okay. Please don't come into my I- ਤੁਸੀਂ property. $250 I take appointment. That's why I coming guys. Please don't come into my property. ਪਿੱਛੇ ਰੱਖੋ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝੋ ਨਾ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝੋ in. ਨਾ। Okay. $250 ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿਸੇ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ
ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਇਹ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ, ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। please don't ਸਮਝ come ਰਹੇ in. ਹੋ? ਓਕੇ Please don't come into my Okay. property. Please don't come into my I- ਤੁਸੀਂ property. 2800 I ਡਾਲਰ take appointment. That's why I coming. Please don't come into my property. ਪਿੱਛੇ ਰੱਖੋ। 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ। 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ, ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ। ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ, ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ, ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਨਾ ਕੁਝ। ਸਮਝ ਰਹੇ ਹੋ? ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਵੇਖਣਾ ਨਹੀਂ ਆਏ। Please don't come ਸਮਝ ਰਹੇ in. ਹੋ? Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਪਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ, ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ, ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ।
ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਦੀ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ, ਪਹਿਲਾਂ ਦੱਸੋ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੋ ਨਾਲ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। please don't ਸਮਝ come ਲਓ। in. ਓਕੇ Please don't come into my Okay. Please don't come into I- my ਤੁਸੀਂ property. 2800 I take appointment, that's why I coming guys. Please don't come into my property. ਪਿੱਛੇ ਰੱਖੋ। Okay, under okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ? ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ ਹੈ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਹੈ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ ਹੈ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਣ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। Please don't come ਸਮਝ in. ਲਓ। Okay. 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ।
ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ-ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਇਹ ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ? ਆਏ ਇੰਨੀ 2700 ਡਾਲਰ ਤੁਹਾਡੀ ਬੇਸਮੈਂਟ ਹੈਗੀ 2800 ਡਾਲਰ ਦੀ। ਪਹਿਲਾਂ ਇਹ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ ਨਾ ਕੁਝ ਤੇ ਤੁਸੀਂ 2800 ਡਾਲਰ ਮੰਗ ਰਹੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ ਹੁਣ ਕੋਈ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ ਗਲਤ ਕਰ ਇੰਨਾ ਨੇਰ ਖਾਤਾ ਨਹੀਂ ਹੋਇਆ ਵੀ 2800 ਡਾਲਰ ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please, ਸਮਝ ਲਓ, ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ ਇਹ ਨਹੀਂ ਆਏ। please don't come ਸਮਝ in. ਲਓ। ਓਕੇ Please don't come into my. Okay. Please don't come into my I- ਤੁਸੀਂ property. 2800 I take appointment, that's why I coming guys. Please don't come into my property. ਪਿੱਛੇ ਰੱਖੋ। Okay, 100%, okay. ਆਹ ਨਹੀਂ ਤੇਰੀ ਪ੍ਰਾਪਰਟੀ। ਆਏ, 2800 ਡਾਲਰ ਇੱਕ ਬੇਸਮੈਂਟ ਦਾ, ਉਹ ਵੀ ਇਲੀਗਲ, ਨਾ ਕੋਈ ਵਿੰਡੋ ਨੂੰ ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਣ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ, ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ ਉਹਨਾਂ ਵੱਲੋਂ ਇਹਨਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਸਰਵਾਈਵ ਕਰਨਾ ਪੈਂਦਾ, ਇਹਨਾਂ ਵਿਦੇਸ਼ਾਂ ਦੀ ਧਰਤੀ ਉੱਪਰ ਆਪਣਾ ਰਹਿਣ ਗੁਜ਼ਾਰਾ ਕਰਨਾ ਪੈਂਦਾ ਜਦੋਂ ਤੱਕ ਉਹ ਵਿਦਿਆਰਥੀ ਦੇ ਤੌਰ ਤੇ ਇਹਨਾਂ ਦੇਸ਼ਾਂ ਵਿੱਚ ਮੌਜੂਦ ਹੁੰਦੇ ਆ। ਤੇ ਸਮਝਣਾ ਇਹ ਚਾਹੀਦਾ ਕਿ ਆਪਣੇ ਭਾਈਚਾਰੇ ਦੇ ਬੱਚਿਆਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਇਹਨਾਂ ਦਾ ਬਣਦਾ ਮਾਨ ਸਨਮਾਨ ਇਹਨਾਂ ਨੂੰ ਦੇਣਾ ਚਾਹੀਦਾ। ਪਰ ਕਿਤੇ ਨਾ ਕਿਤੇ
ਪੰਜਾਬੀਆਂ ਦੇ ਵਿੱਚ ਜਿੱਥੇ ਅਸੀਂ ਲੰਗਰ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹਾਂ, ਜਿੱਥੇ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕਾਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਜਾਨ ਨੂੰ ਵੀ ਖਤਰਾ ਹੁੰਦਾ, ਉੱਥੇ ਕੁਝ ਇਹੋ ਜਿਹੇ ਲੋਕ ਵੀ ਮੌਜੂਦ ਨੇ ਜਿਹੜੇ ਕਿ ਆਪਣੀ ਸੁੱਖ ਸੁਵਿਧਾ ਲਈ, ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲਈ ਵਿਦਿਆਰਥੀਆਂ ਦਾ ਸ਼ੋਸ਼ਣ ਕਰਦੇ ਆ। ਧੰਨਵਾਦ। ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ come ਲਓ। ਓਕੇ $250 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜਿਹੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਵੱਲ ਉਡਾਰੀ ਮਾਰ ਰਹੇ ਨੇ ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਜਾਂ ਕਹਿ ਲਈਏ ਭਾਰਤ ਦੇ ਵਿੱਚੋਂ ਦੂਜੇ ਮੁਲਕਾਂ ਵੱਲ ਜਾ ਰਿਹਾ। ਪਰ ਜਿੱਥੇ ਹੀ ਇਹ ਭਾਰਤੀ ਵਿਦਿਆਰਥੀ ਜਾਂ ਪੰਜਾਬੀ ਵਿਦਿਆਰਥੀ ਆਪਣੇ ਸੁਨਹਿਰੇ ਭਵਿੱਖ ਦੀ ਖਾਤਰ ਪੰਜਾਬ ਚੋਂ ਜਾਂ ਭਾਰਤ ਚੋਂ ਉਡਾਰੀ ਮਾਰ ਕੇ ਦੂਜੇ ਮੁਲਕਾਂ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਲੈ ਕੇ ਉੱਥੇ ਪਹੁੰਚਦੇ ਆ, ਤਾਂ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵੈਲ ਸੈਟਲਡ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸਾਰੇ ਹਾਲਾਂਕਿ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਆ, ਪਰ ਫਿਰ ਵੀ ਬਹੁਤੇ ਇਨਸੀਡੈਂਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਬੇਸਮੈਂਟ ਦੇ ਨਾਂ ਦੇ ਉੱਪਰ ਵਿਦਿਆਰਥੀਆਂ ਤੋਂ ਮੋਟੀ ਰਕਮ ਵਸੂਲੀ ਜਾ ਰਹੀ ਹੈ, ਜਿਹਦੇ ਵਿੱਚ ਸਹੂਲਤਾਂ ਦੇ ਪੱਖੋਂ ਕੁਝ ਵੀ ਮੌਜੂਦ ਨਹੀਂ ਹੁੰਦਾ। ਦੂਜੇ ਪੱਖ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਤੋਂ ਕੈਸ਼ ਦੇ ਨਾਂ ਤੇ ਕੰਮ ਕਰਵਾ ਕੇ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਕੰਮ ਕਰਵਾ ਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਭੱਤਾ ਜਾਂ ਬਣਦੀ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਵਿਦਿਆਰਥੀਆਂ ਵੱਲੋਂ ਸਾਹਮਣੇ ਲਿਆਂਦੇ ਗਏ ਆ ਤੇ ਜਿਸ ਸੰਬੰਧੀ ਕਈ ਵਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਮਜਬੂਰ ਹੋਣਾ ਪਿਆ। ਸੋ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਭਾਰਤੀ ਜੋੜਾ ਆਪਣੀ ਬੇਸਮੈਂਟ ਦਾ ਕਿਰਾਇਆ ਹਜ਼ਾਰਾਂ ਡਾਲਰ ਦੇ ਰੂਪ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੋਂ ਮੰਗ ਰਿਹਾ ਹੈ। ਤਾਂ ਇਸ ਸੰਬੰਧੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਣੇ ਮੁਲਕ ਦੇ ਵਿਦਿਆਰਥੀਆਂ ਦਾ ਜਿਹੜੇ ਕਿ ਸੈਟਲ ਹੋਣ ਵਾਸਤੇ ਜਾਂ ਆਪਣੀ ਪੜ੍ਹਾਈ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਉਹਨਾਂ ਵੱਲੋਂ ਹੀ ਇਹਨਾਂ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾਂਦਾ। ਪਹਿਲਾਂ ਤੁਸੀਂ ਦੇਖੋ ਇਹ ਵੀਡੀਓ। ਕਰ ਰਹੇ ਹੋ ਬੱਚਿਆਂ ਦਾ, ਸਮਝ ਰਹੇ ਹੋ। ਆਏ ਇੰਨੀ $2700 ਦੀ ਤੁਹਾਡੀ ਬੇਸਮੈਂਟ ਹੈਗੀ, $2800 ਦੀ। ਪਹਿਲਾਂ ਦੱਸੋ, ਇਹਦੇ ਲੀਗਲ ਬੇਸਮੈਂਟ ਤੇ ਛੋਟੀ ਜਿਹੀ ਬੇਸਮੈਂਟ, ਨਾ ਕਿ ਬੈਡਰੂਮ ਨੂੰ ਹੈਗੀ ਆ ਤੁਹਾਡੇ ਨੂੰ ਵਿੰਡੋ, ਨਾ ਕੁਝ, ਤੇ ਤੁਸੀਂ $2800 ਮੰਗਦੇ ਹੋ ਬੱਚਿਆਂ ਤੋਂ। ਹੁਣ ਬਾਹਰ ਆਏ ਜੇ, ਹੁਣ ਥੋੜਾ ਜਿਹਾ ਇਹਨਾਂ ਦਾ ਤਰਸ ਖਾਓ ਲੋਕਾਂ ਦੇ, ਇਹਨਾਂ ਬੱਚਿਆਂ ਦੇ। ਭੱਜ ਗਏ ਹੁਣ, ਗਲਤ ਕਰ। ਇੰਨਾ ਨੇਰ ਖਾਤਾ ਨਹੀਂ ਹੋਇਆ ਵੀ $2800 ਇੱਕ ਬੇਸਮੈਂਟ ਦਾ ਤੁਸੀਂ ਮੰਗ ਰਹੇ ਹੋ, ਜਿਹਨੂੰ ਨਾ ਬੈਡਰੂਮ ਨੂੰ ਕੋਈ ਵਿੰਡੋ ਆ ਤੇ ਨਾ ਵਾਸ਼ਰੂਮ ਨੂੰ ਕੋਈ ਵਿੰਡੋ ਆ। Please ਸਮਝ ਲਓ। ਅਸੀਂ ਵੇਖਣਾ ਆ ਤੁਹਾਡੀ ਬੇਸਮੈਂਟ, ਅਸੀਂ Please don't ਸਮਝ come ਲਓ। in. ਓਕੇ Please don't come into my Okay. Please don't come into my I- ਤੁਸੀਂ property. $2800 I take appointment, that's why I coming guy. Please don't come into my property. Okay, 100%. Okay. ਆਹ ਨਹੀਂ ਤੇਰੀ ਪ੍ਰਾਪਰਟੀ। ਹਾਂ, $2800 ਇੱਕ ਬੇਸਮੈਂਟ ਦਾ, ਉਹ ਵੀ ਇਹਦੇ ਲੀਗਲ, ਨਾ ਕੋਈ ਵਿੰਡੋ ਨੂੰ, ਨਾ ਬੈਡਰੂਮ ਨੂੰ ਕੋਈ ਇੱਕ ਵਿੰਡੋ ਛੋਟੀ ਜੀ, ਤੇ ਨਾ ਕਿ ਵਾਸ਼ਰੂਮ ਨੂੰ ਕੋਈ ਵਿੰਡੋ, ਨਾ ਕੋਈ ਫੈਨ। ਤੇ ਕੋਈ ਅਕਲ ਨੂੰ ਹੱਥ ਮਾਰੇ ਨਾ, ਬੱਚਿਆਂ ਨੇ ਕਿੱਥੇ ਜਾਣਾ ਇਹਨਾਂ ਨੇ। ਜਿਸ ਤਰ੍ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਜਿਸ ਜੋੜੇ ਵੱਲੋਂ ਬੇਸਮੈਂਟ ਕਿਰਾਏ ਤੇ ਦਿੱਤੀ ਜਾ ਰਹੀ ਹੈ, ਤਾਂ ਹਜ਼ਾਰਾਂ ਡਾਲਰ ਉਸ ਬੇਸਮੈਂਟ ਦਾ ਰੈਂਟ ਇਹਨਾਂ ਵੱਲੋਂ ਮੰਗਿਆ ਜਾ ਰਿਹਾ, ਜਿਸ ਦੇ ਵਿੱਚ ਕੋਈ ਵੈਂਟੀਲੇਸ਼ਨ ਦੀ ਸੁਵਿਧਾ ਨਹੀਂ ਹੈ, ਕੋਈ ਹੋਰ ਪੱਖੇ ਤੱਕ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਬੇਸਮੈਂਟ ਦੇ ਵਿੱਚ ਪੱਖਾ ਤੱਕ ਵੀ ਮੌਜੂਦ ਨਹੀਂ ਹੈ। ਪਰ ਭਾਰਤੀ ਵਿਦਿਆਰਥੀ ਮਜਬੂਰ ਹੋ ਕੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਰਹਿਣ ਲਈ ਕੋਈ ਟਿਕਾਣਾ ਨਹੀਂ ਮਿਲਦਾ ਜਾਂ ਕਿਸੇ ਵਿਵਾਦ ਕਾਰਨ ਜਾਂ ਆਪਸੀ ਕਿਸੇ ਮਤਭੇਦ ਕਾਰਨ ਵਿਦਿਆਰਥੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਹੋਣਾ ਪੈਂਦਾ, ਤਾਂ ਇਸ ਕਰਕੇ ਵੱਡੀ ਕੀਮਤ ਚੁਕਾ ਕੇ ਵੀ ਇਸ ਤਰ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਉਹਨਾਂ ਨੂੰ ਆਪਣਾ ਜੂਨ ਗੁਜ਼ਾਰਾ ਕਰਨਾ ਪੈਂਦਾ। ਤੇ ਇਸ ਦੇ ਨਾਲ ਜੇ ਦੂਜੇ ਪੱਖ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਕਈ ਵਾਰ ਪੰਜਾਬੀ ਵਿਦਿਆਰਥੀਆਂ ਤੋਂ ਕੰਮ ਕਰਵਾ ਕੇ ਉਹਨਾਂ ਦਾ ਬਣਦਾ ਮਿਹਨਤਾਨਾ ਵੀ ਉਹਨਾਂ ਨੂੰ ਨਹੀਂ ਦਿੰਦੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਕਨੋਮਿਕਲ ਨੁਕਸਾਨ ਆ ਜਿਹੜਾ ਉਹ ਉਠਾਉਣਾ ਪੈਂਦਾ। ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀ
ਇੱਕੋ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਆ, ਪਰ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਕਿ ਘਟੀਆ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਆ ਜਾਂ ਪੈਸੇ ਦੀ ਵੱਧ ਲਾਲਸਾ ਕਾਰਨ, ਲਾਲਚ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਜਿਹਦਾ ਸਿੱਧਾ ਖਮਿਆਜਾ ਉਹਨਾਂ ਵਿਦਿਆਰਥੀਆਂ ਨੂੰ ਭੁਗਤਣਾ ਪੈਂਦਾ ਜਿਹੜੇ ਕਿ ਆਪਣੇ ਕੁਝ ਕੁ ਰੁਪਈਆਂ ਦੀ ਕਮਾਈ ਨਾਲ ਹੀ